एक ओ अंकार सत्कार योग खालसा जी, वाहिगुरु जी का खालसा, वाहिगुरु जी की फतेह। सब तो पहला मैं समुचे खालसा पंथ की चढ़दी कला लई उस अकाल पुरख वाहिगुरु अगे अरदास करदा हाँ। खालसा जी, पहरेदार अखबार वालों जो प्रोफेसर भुल्लर अते मेरी फांसी की सजा नूं रद्द कराउण लई 1 करोड़ सिखां दे दस्तखत करवा के देश दे उहनां हुकमराना अगे जिहड़े सिख धर्म ते हमला करन लई जिम्मेवार हन, जिहड़े हजारां निर्दोष सिखां दे कातल हन, अगे कीती जाण वाली रहिण दी अपील दी मुहिम बारे मैं अपने विचार स्पष्ट करना चाहुंदा हाँ। खालसा जी, मैं प्रोफेसर दविंदर पाल सिंह भुल्लर होणा वल्लों सिख संघर्ष विच पाए योगदान अगे अपना सिर चुकांदा हाँ अते उहनां दी शरीरक अते मानसिक अवस्था उपर दुख प्रगट करदा हाँ। उहनां दे सत्कार योग परिवार नाल दिल दीआं गहराइआं तों हमदर्दी प्रगट करदा हाँ। खालसा जी, जिथों तक प्रोफेसर भुल्लर अते मेरी सोच दा संबंध है, प्रोफेसर भुल्लर होणा ने शुरू तों ही भारतीय अदालतां विच अपना केस लड़िया, अपने आप नूं निर्दोष कहा, अदालतां वल्लों मिली अपनी सजा दे खिलाफ अदालतां विच अते राष्ट्रपति अगे अपील कीती। इस लई प्रोफेसर भुल्लर होणा दी सजा माफ करवाउण लई किसी भी अदारे वल्लों, किसी भी संस्था वल्लों कीते जा रहे किसी भी उपराले बारे मैं कुछ नहीं कहना चाहुंदा। इस संबंधी पहरेदार अखबार दे प्रबंधकां वल्लों खालसा पंथ नूं इह अपील कीती जा रही है कि होले महल्ले वाले दिन श्री आनंदपुर जाण वाले सारे श्रद्धालु प्रोफेसर भुल्लर अते मेरी फोटो वाले बैनर लगाउण, अपने आवाजाई दे साधना ते केसरी झंडे लगाउण अते आनंदपुर साहिब पहुंचण। उत्थे इन्हां प्रबंधकां वल्लों देश दे हुकमरानां नूं रहिण दी अपील करन वाली मुहिम संबंधी दस्तखत करन वास्ते 10 काउंटर खोले जाणगे। खालसा जी, पहरेदार अखबार वल्लों इस मुहिम विच बहुत ही गुमराहकुन तरीके नाल मेरा नाम लिया जा रहा है। मैं फिर भी इन्हां प्रबंधकां नूं अते समुचे खालसा पंथ नूं इह स्पष्ट करदा हाँ कि मैं कदे भी किसी नूं भी अपनी फांसी की सज़ा रद्द करवाउण लई ना कदे कहा है अते ना ही कदे कहांगा। मेरा इन्हां धर्म ते हमला करन वाले अते हजारां ही निर्दोष सिखां दे कातलां अगे कोई बेनती जां किसी किस्म की अपील करन दा कोई इरादा नहीं है। खालसा जी, मैं पहरेदार दे प्रबंधकां नूं इह पुछना चाहुंदा हाँ जिहड़े अक्सर अपने बैडरूमी लेखां विच कौमी सविमान, कौमी फर्जां अते कौमी अणख अते गैरत दे उपदेश दिंदे रहिंदे हन कि किसी सिख दे हत्थ विच केसरी झंडा भी होवे उह धर्म ते हमला करन वाले हजारां निर्दोष सिखां दे कातलां बलात्कारी हुकमराना अगे रहिण दी अपील भी कर रहा होवे, इस तों हासोहीणी गल होर की हो सकदी है। इह दृश तां किसी कॉमेडी सीन वांग है कि इस तरह करना, कौमी स्वाभिमान दे प्रतीक केसरी झंडे दा अपमान करना, मजाक उड़ाना नहीं है कि इस तरह दी मुहिम दा मनोरथ पिछले साल मार्च महीने विच समुचे खालसा पंथ वल्लों कौमी स्वाभिमान लई लहराए गए केसरी झंडियां दे सन्मान नूं दिल्ली दे पैरां विच रोलना नहीं है। खालसा जी, श्री आनंदपुर साहिब दी पवित्र धरती ते सरबंस दानी दशमेश पिता श्री गुरु गोबिंद सिंह जी ने 1699 दी वसाखी वाले दिन एक अलौकिक वरतारा करके जुलम अते जालम नाल टक्कर लैण लई सिख समाज नूं शस्त्रधारी बना के अमृत दी दात बख्शिश करके खालसा पंथ दी सिरजना कीती। इस अमृत दी दात नूं प्राप्त करके खालसे ने रण तत्ते विच जंग दे ओह जौहर विखाए जिस नूं पढ़ सुन के अज भी दुश्मन पैपीत हो जांदे ने। अमृत दी दात प्राप्त करके 1.25 लाख फौजां नाल एक एक सिंह लड़दा रहा। चिड़िया अमृत की दात पी के बाजा नाल टकराउंदियां रहियां। मावां अपने बच्चियां दे टोटियां दे हार अपने गलां विच पवाउंदियां रहियां। खालसे ने अमृत की दात प्राप्त करके कदे कातलां अते जालमां अगे सिर नहीं चुकाया।
ਸਗੋਂ ਅਡੋਲ ਰਹਿ ਕੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਜ਼ਾਲਮ ਹੁਕਮਰਾਨਾਂ ਵੱਲੋਂ ਦਿੱਤੀ ਹਰ ਸਜ਼ਾ ਨੂੰ ਪਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨਿਆ। ਪਰ ਖਾਲਸਾ ਜੀ, ਅੱਜ 314 ਸਾਲਾਂ ਬਾਅਦ ਅਸੀਂ ਕਿੱਥੋਂ ਕਿੱਥੇ ਪਹੁੰਚ ਗਏ ਹਾਂ? ਉਸੇ ਅਨੰਦਪੁਰ ਦੀ ਪਵਿੱਤਰ ਧਰਤੀ ਤੇ ਸਾਡੇ ਹੱਥਾਂ ਵਿੱਚ ਕੇਸਰੀ ਝੰਡਾ ਵੀ ਹੋਵੇਗਾ, ਸਾਡਾ ਅੰਮ੍ਰਿਤ ਵੀ ਛਕਿਆ ਹੋਵੇਗਾ, ਸਾਡਾ ਬਾਣਾ ਵੀ ਖਾਲਸਾ ਹੀ ਪਾਇਆ ਹੋਵੇਗਾ। ਪਰ ਇੱਥੇ ਇਹ ਦ੍ਰਿਸ਼ ਕਿੰਨਾ ਸ਼ਰਮਨਾਕ ਹੋਵੇਗਾ! ਆਪਣੇ ਆਪ ਨੂੰ ਸਿੱਖ ਬੁੱਧੀਜੀਵੀ ਅਖਵਾਉਣ ਵਾਲੇ ਲੋਕਾਂ ਵੱਲੋਂ ਇਸੇ ਸ੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ 10 ਕਾਊਂਟਰ ਖੋਲੇ ਜਾਣਗੇ, ਜਿੱਥੇ ਧਰਮ ਤੇ ਹਮਲਾ ਕਰਨ ਵਾਲੇ ਅਤੇ ਹਜ਼ਾਰਾਂ ਹੀ ਨਿਰਦੋਸ਼ ਸਿੱਖਾਂ ਦੇ ਕਾਤਲ ਹਿੰਦੁਸਤਾਨੀ ਹੁਕਮਰਾਨਾਂ ਤੋਂ ਰਹਿਮ ਦੀ ਅਪੀਲ ਕਰਦੇ ਕਾਗਜ਼ਾਂ ਤੇ 1 ਕਰੋੜ ਸਿੱਖ ਦਸਤਖਤ ਕਰਨਗੇ। ਕੌਮ ਦੇ ਸਵਿਮਾਨ ਨੂੰ, ਮੇਰੇ ਸ਼ਹੀਦ ਹੋਏ ਵੀਰਾਂ ਦੀ ਸੋਚ ਨੂੰ ਦਿੱਲੀ ਦੇ ਪੈਰਾਂ ਵਿੱਚ ਰੋਲਣ ਦਾ ਨਾਪਾਕ ਯਤਨ ਕਰਨਗੇ। ਇਸ ਬਦਲੇ ਦਿੱਲੀ ਦੇ ਹੁਕਮਰਾਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੇ। ਖਾਲਸਾ ਜੀ, ਮੇਰਾ ਖਾਲਸਾ ਹੀ ਬਾਣਾ ਪਾ ਕੇ ਸਿੱਖੀ ਕਦਰਾਂ ਕੀਮਤਾਂ ਦਾ ਮਜ਼ਾਕ ਉਡਾਉਂਦੀ ਕਿਸੇ ਤਰ੍ਹਾਂ ਦੀ ਮੁਹਿੰਮ ਨਾਲ ਦੂਰ ਦਾ ਸੰਬੰਧ ਨਹੀਂ ਹੈ। ਕਿਸੇ ਦੇ ਸਿਵਿਆਂ ਤੇ ਰੋਟੀ ਸੇਕਣ ਵਾਲੇ ਲੋਕਾਂ ਦੀ ਹਮਦਰਦੀ ਦੀ ਮੈਨੂੰ ਕੋਈ ਲੋੜ ਨਹੀਂ ਹੈ। ਖਾਲਸਾ ਜੀ, ਮੇਰੇ ਵੱਲੋਂ ਅਦਾਲਤਾਂ ਵਿੱਚ ਕੇਸ ਲੜਨ ਅਤੇ ਆਪਣੀ ਫਾਂਸੀ ਦੀ ਸਜ਼ਾ ਦੇ ਮਾਮਲੇ ਵਿੱਚ ਮੇਰੇ ਵੱਲੋਂ ਸ਼ੁਰੂ ਤੋਂ ਅਪਣਾਈ ਗਈ ਸਪਸ਼ਟ ਸੋਚ ਦੇ ਬਾਰੇ ਜਾਣਦੇ ਹੋਏ ਵੀ ਮੇਰੀ ਸੋਚ ਤੋਂ ਉਲਟ ਜਾ ਕੇ ਮੇਰੀ ਫਾਂਸੀ ਨੂੰ ਰੱਦ ਕਰਵਾਉਣ ਦਾ ਗੁੰਮਰਾਹਕੁੰਨ ਪ੍ਰਚਾਰ ਕਰਨ ਵਾਲੇ ਪਹਿਰੇਦਾਰ ਅਖਬਾਰ ਦੇ ਪ੍ਰਬੰਧੀ ਢਾਂਚੇ ਦੇ ਕਾਫੀ ਲੋਕ ਆਪਣੀਆਂ ਫੇਸਬੁੱਕਾਂ ਤੇ ਮੇਰੇ ਖਿਲਾਫ ਪਿਛਲੇ ਕਾਫੀ ਸਮੇਂ ਤੋਂ ਕੂੜ ਪ੍ਰਚਾਰ ਕਰ ਰਹੇ ਹਨ ਅਤੇ ਉੱਪਰੋਂ ਮੇਰੇ ਹਮਦਰਦ ਹੋਣ ਦਾ ਢੋਂਗ ਵੀ ਕਰ ਰਹੇ ਹਨ। ਖਾਲਸਾ ਜੀ, ਮੇਰਾ ਕਦੇ ਵੀ ਕਿਸੇ ਦਾ ਅਪਮਾਨ ਕਰਨ ਦਾ ਜਾਂ ਕਿਸੇ ਵੀ ਕਿਸਮ ਦਾ ਨੁਕਸਾਨ ਕਰਨ ਦਾ ਕਦੇ ਕੋਈ ਇਰਾਦਾ ਨਹੀਂ ਹੁੰਦਾ, ਪਰ ਜਦੋਂ ਜਦੋਂ ਵੀ ਕੋਈ ਆਪਣੇ ਨਿੱਜੀ ਹਿੱਤਾਂ ਲਈ ਮੇਰਾ ਨਾਮ ਵਰਤ ਕੇ ਸਿੱਖੀ ਕਦਰਾਂ ਕੀਮਤਾਂ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕਰੇਗਾ ਤਾਂ ਮੈਂ ਹਰ ਵਾਰ ਖਾਲਸਾ ਪੰਥ ਅੱਗੇ ਆਪਣਾ ਪੱਖ ਸਪਸ਼ਟ ਕਰਦਾ ਰਹਾਂਗਾ। ਖਾਲਸਾ ਜੀ, ਅੱਜ ਜਦੋਂ ਕੌਮ ਦੇ ਰਹਿਬਰ ਅਤੇ ਬੁੱਧੀਜੀਵੀ ਸਿੱਖ ਧਰਮ ਤੇ ਹਮਲਾ ਕਰਨ ਵਾਲੇ ਅਤੇ ਹਜ਼ਾਰਾਂ ਨਿਰਦੋਸ਼ ਸਿੱਖਾਂ ਦੇ ਕਾਤਲਾਂ ਅੱਗੇ ਰਹਿਣ ਦੀ ਅਪੀਲ ਕਰਦੀ ਮੁਹਿੰਮ ਨੂੰ ਇਤਿਹਾਸਕ ਗੁਰਦੁਆਰਾ ਸਾਹਿਬਾਨ ਤੋਂ ਦਸਤਖਤ ਕਰਕੇ ਸ਼ੁਰੂ ਕਰਨਗੇ, ਗੁਰਦੁਆਰਾ ਸਾਹਿਬਾਨ ਵਿੱਚ ਅਪੀਲ ਕਰਦੀ ਮੁਹਿੰਮ ਦੇ ਕਾਊਂਟਰ ਲਗਾਉਣਗੇ, ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਇਸ ਮੁਹਿੰਮ ਲਈ ਵਰਤਣਗੇ, ਤਾਂ ਇਸ ਵਰਤਾਰੇ ਤੇ ਮੈਂ ਬਹੁਤ ਹੀ ਦੁਖੀ ਮਨ ਨਾਲ ਇਹੀ ਕਹਾਂਗਾ ਕਿ ਅੱਜ ਸੱਚਮੁੱਚ ਹੀ ਸਿੱਖੀ ਦਾ ਭਵਿੱਖ ਖਤਰੇ ਵਿੱਚ ਹੈ। ਦੁਸ਼ਮਣਾਂ ਨੇ ਸਾਡੀਆਂ ਧਾਰਮਿਕ ਅਤੇ ਵਿਦਿਅਕ ਸੰਸਥਾਵਾਂ ਤੇ ਤੁਰ ਅੰਦਰ ਤੱਕ ਖੁਸਪੈਠ ਕਰ ਲਿਆ ਹੈ। ਮੇਰਾ ਕੌਮ ਦੇ ਸਮੁੱਚੇ ਧਾਰਮਿਕ ਅਤੇ ਰਾਜਸੀ ਨੇਤਾਵਾਂ ਨੂੰ, ਬੁੱਧੀਜੀਵੀਆਂ ਨੂੰ ਦੋਨੋਂ ਹੱਥ ਜੋੜ ਕੇ ਇਹ ਬੇਨਤੀ ਹੈ ਕਿ ਅਗਰ ਤੁਸੀਂ ਧਰਮ ਤੇ ਹਮਲਾ ਕਰਨ ਵਾਲੇ ਕਾਤਲਾਂ ਬਲਤਕਾਰੀ ਹੁਕਮਰਾਨਾਂ ਅੱਗੇ ਅਪੀਲ ਕਰਦੀ ਕਿਸੇ ਮੁਹਿੰਮ ਵਿੱਚ ਸ਼ਾਮਿਲ ਹੋਣਾ ਹੀ ਹੈ ਤਾਂ ਇਹਨਾਂ ਅਪੀਲਾਂ ਕਰਦੇ ਕਾਗਜ਼ਾਂ ਤੇ ਦਸਤਖਤ ਕਰਵਾਉਣ ਲਈ ਕਾਊਂਟਰ ਗੁਰੂ ਘਰਾਂ ਵਿੱਚ ਨਹੀਂ, ਸਗੋਂ ਕਾਊਂਟਰ ਸਿਨੇਮਾ ਘਰਾਂ ਵਿੱਚ, ਸ਼ਾਪਿੰਗ ਮਾਲਾਂ ਵਿੱਚ, ਸ਼ਰਾਬ ਦੇ ਠੇਕਿਆਂ ਤੇ ਸ਼ਰਾਬ ਪੀਣ ਵਾਲੇ ਹੱਟਿਆਂ ਵਿੱਚ ਲਗਾਏ ਜਾਣੇ ਚਾਹੀਦੇ ਹਨ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਘੱਟੋ ਘੱਟ ਸਿੱਖੀ ਕਦਰਾਂ ਕੀਮਤਾਂ ਦਾ ਮਜ਼ਾਕ ਤਾਂ ਨਹੀਂ ਉੱਡੇਗਾ। ਅਗਰ ਤੁਸੀਂ ਇਸ ਮੁਹਿੰਮ ਵਿੱਚ ਸ਼ਾਮਿਲ ਹੋਣਾ ਹੀ ਹੈ ਤਾਂ ਤੁਹਾਡੇ ਹੱਥਾਂ ਵਿੱਚ ਕੇਸਰੀ ਝੰਡੇ ਨਹੀਂ, ਸਗੋਂ ਤੁਹਾਡੇ ਸਿਰ ਨੀਵੇਂ ਹੋਣੇ ਚਾਹੀਦੇ ਹਨ। ਇਸ ਤਰ੍ਹਾਂ ਕਰਨ ਨਾਲ ਘੱਟੋ ਘੱਟ ਕੇਸਰੀ ਝੰਡੇ ਦੇ ਸਨਮਾਨ ਨੂੰ ਤਾਂ ਬਚਾਇਆ ਜਾ ਸਕੇਗਾ। ਖਾਲਸਾ ਜੀ, ਮੌਜੂਦਾ ਸਮੇਂ ਵਿੱਚ ਜਦੋਂ ਸਾਡੇ ਧਰਮ ਪ੍ਰਚਾਰਕਾਂ, ਲੇਖਕਾਂ ਦੇ ਉਪਦੇਸ਼ਾਂ, ਰਾਜਸੀ ਆਗੂਆਂ ਦੇ ਵੱਡੇ ਵੱਡੇ ਭਾਸ਼ਣਾਂ ਅਤੇ ਉਹਨਾਂ ਦੇ ਜੀਵਨ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ,
ਅੱਜ ਜਦ ਸਿੱਖੀ ਦੀ ਆਜ਼ਾਦ ਸੋਚ ਗੁਲਾਮ ਮਾਨਸਿਕਤਾ ਵਾਲੇ ਲੋਕਾਂ ਦੇ ਅਧੀਨ ਹੋ ਗਈ ਹੈ, ਤਾਂ ਅਜਿਹੇ ਸਮੇਂ ਸਿੱਖੀ ਦੇ ਹਰਿਆਵਲ ਬੂਟੇ ਨੂੰ ਬਚਾਉਣ ਲਈ ਸਿਰਫ ਧਰਮ ਪ੍ਰਚਾਰ ਦੀ ਹੀ ਨਹੀਂ, ਸਗੋਂ ਸਿੱਖੀ ਸਿਧਾਂਤਾਂ ਨੂੰ ਅਪਣਾ ਕੇ ਸੱਚ ਦੇ ਮਾਰਗ ਤੇ ਚੱਲ ਕੇ ਆਪਣੀ ਜੀਵਨ ਰੂਪੀ ਪ੍ਰਚਾਰ ਨਾਲ ਹੀ ਸਿੱਖੀ ਨੂੰ ਬਚਾਇਆ ਜਾ ਸਕਦਾ ਹੈ। ਖਾਲਸਾ ਜੀ, ਮੈਂ ਸਿੱਖੀ ਜੀਵਨ ਜਾਂਚ ਦਾ ਦੁਸ਼ਮਣਾਂ ਅਤੇ ਦੋਸਤਾਂ ਨੂੰ ਅਹਿਸਾਸ ਕਰਵਾਉਂਦਾ ਹੋਇਆ ਆਪਣੇ ਰਾਹਾਂ ਤੇ ਬਿਨਾਂ ਕਿਸੇ ਲੋਭ ਲਾਲਚ ਦੇ, ਬਿਨਾਂ ਕਿਸੇ ਨਿੱਜੀ ਸਵਾਰਥ ਦੇ, ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਮਰਪਿਤ ਹੋ ਕੇ ਆਖਰੀ ਸਾਹਾਂ ਤੱਕ ਚੱਲਦਾ ਰਹਾਂਗਾ। ਖਾਲਸਾ ਪੰਥ ਵੱਲੋਂ ਮਿਲਿਆ ਪਿਆਰ ਅਤੇ ਸਤਿਕਾਰ ਹੀ ਮੇਰੀ ਤਾਕਤ ਹੈ, ਇਸ ਲਈ ਮੈਂ ਹਮੇਸ਼ਾ ਖਾਲਸਾ ਪੰਥ ਦਾ ਰਿਣੀ ਰਹਾਂਗਾ। ਖਾਲਸਾ ਜੀ, ਮੈਨੂੰ ਫਾਂਸੀ ਕੱਲ ਹੋਵੇ ਜਾਂ ਅੱਜ, ਇਸ ਗੱਲ ਦਾ ਕੋਈ ਮਹੱਤਵ ਨਹੀਂ ਹੈ। ਜਦੋਂ ਵੀ ਵਕਤ ਆਇਆ, ਮੈਂ ਹੱਸ ਕੇ ਫਾਂਸੀ ਦੇ ਤਖ਼ਤੇ ਤੇ ਚੜ ਜਾਵਾਂਗਾ। ਇਸ ਲਈ ਨਹੀਂ ਕਿ ਮੈਂ ਫਾਂਸੀ ਨਾਲ ਹੀ ਮਰਨਾ ਚਾਹੁੰਦਾ ਹਾਂ, ਸਗੋਂ ਇਸ ਲਈ ਕਿ ਮੇਰੀ ਕੌਮ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਅਤੇ ਜਵਾਨ ਹੋ ਰਹੀਆਂ ਪੀੜ੍ਹੀਆਂ ਅਣਖ ਅਤੇ ਗੈਰਤ ਨਾਲ ਸਿਰ ਉੱਚਾ ਕਰਕੇ ਜੀ ਸਕਣ। ਛਲ, ਕਪਟ, ਕੂੜ ਰੂਪੀ ਹਨੇਰੇ ਅਤੇ ਤੂਫਾਨਾਂ ਵਿੱਚ ਸਿੱਖੀ ਦੀ ਜੋਤ ਜਗਦੀ ਰਹਿ ਸਕੇ। ਹਮੇਸ਼ਾ ਹੀ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਵਿੱਚ ਦੇਖਣ ਦਾ ਚਾਹਵਾਨ, ਤੁਹਾਡਾ ਆਪਣਾ ਬਲਵੰਤ ਸਿੰਘ ਰਾਜੋਆਣਾ, ਕੋਠੀ ਨੰਬਰ 16, ਕੇਂਦਰੀ ਜੇਲ੍ਹ ਪਟਿਆਲਾ, ਮਿਤੀ 9 ਮਾਰਚ 2013।